हां जी सताल जी सारा तो हेलो जी स्वागत है जी अज अपने एक नवे बलॉग के बलॉग अज मैं छेती स्टार्ट कर दिया वा पहला तो लगभग 12 बजे के बलॉग स्टार्ट कर लगे अज मैं छेती स्टार्ट कर दिया उनका रीजन आ नहीं गा उनका रीजन कुछ होर है तू मैं क्रेडिट लक्षण करता लक्षण अज तो अपना कोई खास मिशन कुछ नहीं गा अज एक जरूरी प्रोग्राम है बहुत जरूरी तो उत्थे जाना पऊगा इस करके हो सकता उतो लेट ही आवा मैं तो ब्लॉग भी फिर लेट ही कंटिन्यू करा तो व्डा तो ब्लॉग आप कर ही लेना ब्लॉग छोटा नहीं रहन देंगे ये तो पक्की गल है ठीक है देखते हैं चलो हजे टाइम हैगा घंटा डेढ़ पिया है देखते हैं जे तो कोई काम करना है बाकी काम कोई है नहीं करने वाला प्रिंटर चला आप नहीं चला हूँ सारा काम रुकया खड़ा हूँ प्रिंटर करके तवियां भी अपन फिर आ ही रिपेयर करनिया पईया नवीं तवियां भी प्रिंटर करके नहीं बनिया प्रिंटर जो चलता तो फिर बन जानिया सी गोपी वाला झोटा भी रुकया खड़ा इंदा लामा आंदा भी तो काम नहीं स्टार्ट किया जे दंदिया कटन दिया चलो देखते हैं की बनता बनना तो की है देनी टपा टपा लेंगे हंस नू कॉल कर नहीं चकदा मैं सदा रुक मैं सद ही लेना बहार जाके अज देखते हैं जे तो आ गया टाइम ना मैं फिर आके कोई ना कोई वीडियो शूट करा वीडियो शूट का प्रोग्राम मैं डेली बना डेली एक वीडियो शूट करिए ही करिए ठीक है बाकी टाइम दसो की बन गया अज फुल धुप निकली हुई है अज मैं शूट कर देना पहली बार सूरज इतों पै जाए अखा च नहीं तो अगर शूट करी तो सूरज इधर पहुंचा होंगे इन्हें ठीक है ना सौंदा ही नहीं पाया मैं तो क्या ही सौ डैडी कहना हजे तक उन्हें ना लगे उन्होंने क्या सौवे तेन लामा भी देना हीगा मैं लाइव ब्लॉग च लामा दे दा सुन लिया है ना डिग्गी बनाती इन्हें निकासी कितों की है हैं नहीं सची दस पानी पुनी क्डना हो कि क्डा मैं कोई सीक्रेट कोई होल इन किया है एक तो इतने नैटवर्क प्रॉब्लम बहुत ज्यादा इधर रखो हूँ अद्धा घंटा आनी नहीं रेंज जो इतने रील बनानी होंगी है ना आ ही पंगा होंगे उन्ना टाइम वीडियो शूट कर नहीं लगता जिन्ना टाइम रील बनाने लग जाता उत्थे जाके शूट कर लगी तो नैटवर्क तुर जाता फिर मैं इदा करता एक फोन इतने रख के इतने नैटवर्क सही आता इतने फोन रख के तो आईफोन ना फिर उधर शूट कर दा होटस्पॉट कनैक्ट करके देख लो आइटम होना आई से रोटी खान दी पई है अच्छा हुण रोटी छड़ दी है नहीं नहीं तू रोटी खानी जाना नहीं किथे चल जाएंगे जरूरी भरावा कल जो पेपर होया मैं कहना सिरा लग गया क्या ने बाता है और सोखा सीगा कादा पेपर सी वह इंग्लिश अंग्रेजी दा ही मैनू पहला क्या मैं वजन घटा ला तेरे तो लिखा नहीं जाना इना भारी वजन इना भारा शरीर फिर स्पीड तो घट दी हुई है होर कुछ नहीं तो जिन्ना लिखी दा हुंदा ना जिन्ना लिख छड्डी दा एक पेज दा भी एक नंबर देण लग पैणा मास्टर असीं पास हां मेरे महा
ਬੋਰਡ ਦੇ ਪੇਪਰ ਅੱਜ ਤਾਂ ਅੱਛਾ ਫਿਰ ਫਿਰ ਕੀ ਕੀਤਾ ਜਾਵੇ ਪਾਰਟੀ ਹੋ ਜਾਵੇ ਇਸ ਗੱਲ ਤੇ ਹੋ ਗਈ ਚੱਲੇ ਆ ਹਾਂ ਚੱਲ ਕੋਈ ਨਹੀਂ ਤੂੰ ਐਡੀਟਿੰਗ ਕਰ ਲੈ ਮੈਂ ਵੀ ਥੰਬਨੇਲ ਵਗੈਰਾ ਬਣਾਉਣਾ ਹੈ ਅਜੇ ਥੋੜ੍ਹਾ ਕੰਮ ਕਰ ਲਾਂ ਉਦੋਂ ਬਾਅਦ ਫਿਰ ਤੂੰ ਤਿਆਰ ਨਹੀਂ ਹੋਇਆ ਮੋਟੇ ਜਾਣਾ ਨਹੀਂ ਤੂੰ ਚੱਲ ਜਾਵਾਂਗੇ ਕਿ ਹੁਣੇ ਜਾਣਾ ਹੁਣੇ ਜਾ ਕੇ ਭਾਂਡੇ ਹੀ ਮਿਲਣਗੇ ਉੱਥੇ ਮਾਂਜਣ ਵਾਸਤੇ ਹੋਰ ਨਹੀਂ ਕੁਛ ਮਿਲਣਾ ਨਹੀਂ ਤੂੰ ਉੱਥੇ ਖਾਣ ਹੀ ਚੱਲਾਂ ਤੂੰ ਕੀ ਕਰਨ ਚੱਲਾਂ ਮੈਂ ਖਾਣ ਤੇ ਨਹੀਂ ਚੱਲਾਂ ਭਾਈ ਮੈਂ ਤਾਂ ਡਾਈਟ ਤੇ ਹਾਂ ਵੈਸੇ ਵੀ ਮੈਂ ਤਾਂ ਵੈਸੇ ਵੀ ਉੱਥੇ ਸੈਲਡ ਹੀ ਖਾਣਾ ਚੁੱਪ ਚੁੱਪ ਬਲੌਗ ਚ ਨੀ ਦੱਸਣਾ ਬਲੌਗ ਚ ਨੀ ਦੱਸਣਾ ਜਦੋਂ ਆ ਗਈ ਨਾ ਉਦੋਂ ਹੀ ਵਿਖਾਵਾਂਗੇ ਸਿੱਧਾ ਚੱਲ ਗੋਪੀ ਕਰ ਫਿਰ ਐਡੀਟਿੰਗ ਕਰ ਯਾਰ ਤੂੰ ਲੇਟ ਹੋ ਜਾਣਾ ਫਿਰ ਸੌਂਦਾ ਲੇਟ ਆ ਤੂੰ ਤੇ ਸਵੇਰੇ ਉੱਠਦਾ ਵੀ ਲੇਟ ਆ ਦੱਸ ਫਿਰ ਕੀ ਪ੍ਰੋਗਰਾਮ ਕੀ ਪ੍ਰੋਗਰਾਮ ਕਾਹਦਾ ਕਦੋਂ ਜਾਣਾ ਮੈਨੂੰ ਕੀ ਪਤਾ ਲਜਾਣ ਵਾਲਿਆਂ ਨੂੰ ਪਤਾ ਕਿਦੋਂ ਲਜਾਣਾ ਚਲੋ ਮੁੰਡਿਓ ਦੇਖਦੇ ਆ ਫਿਰ ਜੇ ਮੈਂ ਹੁਣ ਇਸ ਤੋਂ ਬਾਅਦ ਵਲੌਗ ਕੰਟੀਨਿਊ ਕੀਤਾ ਠੀਕ ਹੈ ਨਹੀਂ ਤਾਂ ਫਿਰ ਸਿੱਧਾ ਆ ਕੇ ਕੰਟੀਨਿਊ ਕਰਾਂਗੇ ਠੀਕ ਹੈ ਜੀ ਅੱਜ ਦਾ ਵਲੌਗ ਮੈਨੂੰ ਲੱਗਦਾ ਪਿਆ ਕੋਈ ਖਾਸ ਕੰਮ ਹੋਣਾ ਨਹੀਂ ਮਾਡਲਾਂ ਦੇ ਬਸ ਇੱਦਾਂ ਖੱਚੇ ਹੀ ਭੋਰੀ ਆਉਂਦੇ ਆ ਆ ਵੇਖ ਲਓ ਘਰੇ ਕਹਿੰਦੇ ਮੈਂ ਇਕੱਲਾ ਸਲਾਦ ਖਾਣਾ ਪਹੁੰਚ ਗਏ ਘਰੇ ਜ਼ਰੂਰੀ ਪ੍ਰੋਗਰਾਮ ਸੀ ਜਿਹੜਾ ਉਹਦੇ ਤੇ ਜਾ ਰਹੇ ਆਪਾਂ ਠੀਕ ਹੈ ਮੌਕੇ ਤੇ ਟਾਈਮ 5 ਵਜੇ ਆ ਚੱਲਦੇ ਉੱਤੇ ਆਪਣੇ ਸੈਟਅਪ 'ਚ ਦੇਖਦੇ ਅੱਜ ਕੀ ਕਰਨਾ ਕੀ ਪਲੈਨ ਆ ਫਿਲਹਾਲ ਸੈਟਅਪ 'ਚ ਨਹੀਂ ਜਾਂਦਾ ਫਿਲਹਾਲ ਚੱਲਦੇ ਆਪਾਂ ਪਹਿਲਾਂ ਬਾਅਦ ਇੱਕ ਦੋ ਪਾਰਸਲ ਆਏ ਨੇ ਆਪਣੇ ਅਤੇ ਆਹ ਦੇਖ ਲਓ ਆ ਗਿਆ ਜੈਟ ਮਿਲਾ ਕੇ ਐਨਕਾ ਚੱਲ ਮਾਰ ਸਲਫ ਅਤੇ ਚੱਲੀਏ ਜ਼ਿਆਦਾ ਐਕਸਾਈਟਮੈਂਟ ਹੋ ਗਈ ਕੀ ਕਰਨੇ ਆ ਯਾਰ ਤੂੰ ਸਵੇਰੇ ਤੁਹਾਨੂੰ ਦੱਸਣ ਦਾ ਸੀ ਨਾ ਵਲੌਗ 'ਚ ਇੱਕ ਸਰਪ੍ਰਾਈਜ਼ ਹੈ ਉਹਨਾਂ ਤੋਂ ਕੱਲ੍ਹ ਸੀਗਾ ਉਹ ਅੱਜ ਹੀ ਆ ਗਿਆ ਅਤੇ ਬਾਕੀ ਚਲੋ ਕੱਲ੍ਹ ਕਿਉਂ ਹੋਣੇ ਆ ਤੁਹਾਨੂੰ ਠੀਕ ਆ ਛੋਟਾ ਜੇ ਵਾਪਸ ਕਰੀਏ ਹੰਸ ਨੂੰ ਇਹ ਜਿਵੇਂ ਦਾ ਹੈਗਾ ਲਾ ਦਿਓ ਭਾਈ ਮੇਰੇ ਮੁੰਡੇ ਹੋਣ ਪੈ ਜਾਂਦਾ ਨਾ ਕੀ ਦਿਨ ਪ੍ਰੋਪਰ ਅਨਬੋਕਸਿੰਗ ਹੁੰਦੀ ਹੈ ਅਗਰ ਮੈਂ ਕੱਲ੍ਹ ਉਹ ਪੁੱਛ ਲਿਆ ਫਿਰ ਕਿਹੜੇ ਖਰਚ ਤੋਂ ਕਰਾਈ ਸੀ ਅਸੀਂ ਕੀ ਕਹਾਂਗੇ ਅਗਲੇ ਆਖਣਾ ਰਿਫੰਡ ਨਹੀਂ ਦੇਣਾ ਤੁਹਾਨੂੰ ਫੂਕ ਮਾਰ ਚੱਲ ਫੂਕਾ ਮਾਰ ਜਿੱਡੀ ਤੇਰੀ ਦੇ ਆ ਸਹੀ ਹੈ ਯਾਰ ਸੁਣ ਕਿਵੇਂ ਲੱਗੀ ਚੀਜ਼ ਓਏ ਵਾਜਾਂ ਕੱਢੀ ਮਾਰ ਤੇ ਸਹੀ ਫੂਕ ਸੱਚੀ ਮੈਂ ਛੋਟਾ ਜਿਹਾ ਲਵਾਉਣਾ ਬੋਰਨ ਕਿਊਟ ਚੱਲ ਜਿਵੇਂ ਦਾ ਵੀ ਲੱਗੂ ਜਾ ਕੇ ਦੇਖਦੇ ਲੱਗੂਗਾ ਵੀ ਕਿ ਨਹੀਂ ਲੱਗੂਗਾ ਤੇ ਸਹੀ ਐਗਜ਼ੌਸਟ ਲਾਉਣ ਵਾਸਤੇ ਇਹਦੇ ਨਾਲ ਦੀ ਪੱਤੀ ਚਾਹੀਦੀ ਪਰ ਲੰਮੀ ਹੁਣ ਉਹਦਾ ਹੀ ਪਤਾ ਕਰਨ ਦਾ ਇਹਦੇ ਨਾਲ ਤਾਂ ਮੋਟੀ ਹੋਈ ਹੈ ਵੈਸੇ ਤਾਂ ਆਹ ਇੱਕ ਪੱਤੀ ਮਿਲ ਜਾਂਦੇ ਜੁਗਾੜ ਬਣਾਉਣਾ ਹੀ ਪਊਗਾ ਜਿਵੇਂ ਦੀ ਚਾਹੀਦੀ ਹੋਵੇ ਤਾਂ ਮਿਲੀ ਨਹੀਂ ਬਾਕੀ ਕੱਟ ਕੁੱਟ ਕੇ ਬਣਾ ਹੀ ਲਾਂਗੇ ਕੁਛ ਨਾ ਕੁਛ ਤਾਂ ਕਰਾਂਗੇ ਹੁਣ ਲੱਗ ਗਿਆ ਜੁਗਾੜ ਵਾਸ਼ਣ ਨਹੀਂ ਪੈਂਦੀ ਲੋੜ ਹੀ ਨਹੀਂ ਚਲੋ ਕੋਈ ਨਹੀਂ ਲਓ ਵੀ ਮੁੰਡੇ ਚੱਲ ਦੇ ਮੋਟਰਸਾਈਕਲ ਤੋਂ ਬੰਦੇ ਨੇ ਥੱਲੇ ਲਾਤਾ ਕਹਿੰਦਾ ਮੈਂ ਚਲਾਉਂਗਾ ਕਹਿੰਦਾ ਅੱਗੇ ਮੇਰਾ ਸਕੂਲ ਆਉਣ ਦਿਆ ਨਾਲੇ ਤੁਹਾਨੂੰ ਬਾਅਦ ਚੈੱਕ ਕਰਾਉਂਦੇ ਹਾਂ ਮੌਕੇ 'ਤੇ ਨਾ ਇਹਦੀ ਆਵਾਜ਼ ਫੁੱਲ ਖੋਲੀ ਹੋਈ ਹੈ ਇਹਦੇ ਵਿੱਚ ਇੱਥੇ ਡੀਬੀ ਕਿਲਰ ਹੁੰਦਾ ਇਹਦੇ ਵਿੱਚ ਆਖੋ ਇਹਦੇ ਵਿੱਚ ਇੱਥੇ
ਕਿਲਰ ਹੁੰਦਾ ਉਹ ਕੱਢਿਆ ਹੋਇਆ ਹੁਣ ਆ ਲਫਾਫੇ ਚ ਹੁਣ ਸਿੱਧਾ ਫ੍ਰੀ ਫਲੋ ਏ ਆਵਾਜ਼ ਬਹੁਤ ਸਿਰਾ ਮੇਰਾ ਨਾਟ ਗਿਆਰਾਂ ਠੀਕ ਹੈ ਨਾ ਉਹ ਮੁੰਡੇ ਆ ਲਵਾ ਤੇ ਲਿਆਂਦਾ ਜਗਾੜ ਜਾ ਇਹਨੂੰ ਸਟਾਰਟ ਹੁੰਦਾ ਕਿੱਕ ਤੇ ਹੋਊਗਾ ਵਾਜੂ ਕਰੀ ਰੁਕ ਜਾ ਪਹਿਲਾਂ ਮੈਨੂੰ ਇਹਨਾਂ ਵਾਰਤਾਲਾਪ ਕਰ ਲੈਂਦੇ ਅਤੇ ਲਓ ਵੀ 9-11 ਵਾਲਾ ਸੀਨ ਇੱਦਾਂ ਕਿ 9-11 ਆਪਣਾ ਇਹਦੇ ਕੋਲ ਹੈ ਠੀਕ ਹੈ ਇਹ ਲੈ ਕੇ ਗਿਆ ਸੀ ਸਕੂਲੇ ਕੋਈ ਇਹਦਾ ਐਗਜੀਬਿਸ਼ਨ ਸੀਗਾ ਜਿਵੇਂ ਗੋਪੀ ਨਹੀਂ ਲੈ ਗਿਆ ਉਵੇਂ ਇਹ ਲੈ ਕੇ ਗਿਆ ਹੁਣ ਤੁਸੀਂ ਸੁਣੋ ਆਵਾਜ਼ ਕਿੱਕ ਮਾਰ ਲੈ ਗੱਡੀ ਦੇ ਆ ਕਰ ਤੱਕ ਤਾਂ ਮੈਂ ਹੀ ਲੈ ਕੇ ਜਾਣਾ ਤੇ ਲਓ ਵੀ ਮੁੰਡੇ ਉਹ ਆਪਾਂ ਪਹੁੰਚ ਗਏ ਘਰੇ ਅਤੇ ਇੱਕ ਲੈ ਕੇ ਆਏ ਆਪਾਂ ਪਾਰਸਲ ਠੀਕ ਆ ਅਤੇ ਇਹਦੀ ਆਪਾਂ ਕਰਾਂਗੇ ਪ੍ਰੋਪਰ ਅਨਬੋਕਸਿੰਗ ਇਹਦੀ ਵੀਡੀਓ ਸ਼ੂਟ ਕਰਾਂਗੇ ਇਸ ਚੈਨਲ 'ਤੇ ਮਿਸਟਰ ਪੇਂਡੂ ਟਰੈਕਟਰ ਮਾਡਲ ਠੀਕ ਆ ਅਤੇ ਉਸਦੇ ਨਾਲ ਹੀ ਉਹ ਜਿਹੜਾ ਐਗਜੋਸਟ ਵਾਲਾ ਕੰਮ ਹੋ ਗਿਆ ਅਤੇ ਵੈਸੇ ਮੈਂ ਤੁਹਾਨੂੰ ਡਿਟੇਲ 'ਚ ਕੁਛ ਵੀ ਦੱਸਿਆ ਨਹੀਂਗਾ ਉਹਦੇ ਬਾਰੇ ਅਤੇ ਸਾਊਂਡ ਵੀ ਮੈਨੂੰ ਲੱਗਦਾ ਇੱਡਾ ਕੋਈ ਖਾਸ ਤੁਹਾਨੂੰ ਸੁਣਿਆ ਨਹੀਂ ਹੋਣਾ ਵੀ ਡੀ ਬੀ ਕਿਲਰ ਤੋਂ ਬਿਨਾਂ ਸੁਣਿਆ ਡੀ ਬੀ ਕਿਲਰ ਦੇ ਨਾਲ ਆਵਾਜ਼ ਨਹੀਂ ਸੁਣਾਈ ਤੁਹਾਨੂੰ ਮੈਂ ਹੁਣ ਹਨੇਰਾ ਹੋ ਗਿਆ ਸੀ ਕੁਆਲਿਟੀ ਵੀ ਨਹੀਂ ਵਧੀਆ ਆਉਣ ਨਹੀਂ ਸਿੱਧੀ ਮੈਂ ਕਿਹਾ ਚੱਲ ਇੱਕ ਵਾਰੀ ਘਰੇ ਪਹੁੰਚਦੇ ਹਾਂ ਸਵੇਰੇ ਦੇਖਾਂਗੇ ਅਤੇ ਜਿਹੜਾ ਆਪਾਂ ਐਗਜੋਸਟ ਲਵਾ ਕੇ ਲਿਆਂਦਾ ਉਹਦੀ ਮੈਂ ਵੇਖੀ ਸੀਗੀ ਕਲਿੱਪ ਜਿਹੜੀ ਸ਼ੂਟ ਕੀਤੀ ਸੀਗੀ ਉਹਦੇ ਨਾਲ ਕੁਛ ਖਾਸ ਸਾਊਂਡ ਦਾ ਪਤਾ ਲੱਗਾ ਨਹੀਂਗਾ ਠੀਕ ਹੈ ਵੀ ਆਪਾਂ ਜੱਜ ਨਹੀਂ ਕਰ ਸਕਦੇ ਇਹਦੇ ਮਾਈਕ ਦੇ ਸਾਊਂਡ ਤੋਂ ਜਿਹੜਾ ਰੀਅਲ 'ਚ ਆਪਾਂ ਨੂੰ ਸੁਣਦਾ ਉਹਦਾ ਅਤੇ ਜਿਹੜਾ ਮਾਈਕ ਦਾ ਸਾਊਂਡ ਹੈ ਜਿਹੜਾ ਤੁਹਾਨੂੰ ਸੁਣਨਾ ਉਹਦਾ ਬਹੁਤ ਫਰਕ ਹੈ ਠੀਕ ਹੈ ਯਾਨੀ ਕਿ ਆਵਾਜ਼ ਬਹੁਤ ਲਾਊਡ ਹੈ ਉਹਦੀ ਬਾਕੀ ਚਲੋ ਅੱਗੇ ਦੇਖਦਾ ਮੈਂ ਵੇਖਾਂਗਾ ਇੱਕ ਡਿਟੇਲ 'ਚ ਵੀਡੀਓ ਬਣਾ ਦਾਂਗਾ ਉਸ ਚੀਜ਼ ਦੇ ਉੱਤੇ ਅੱਜ ਤਾਂ ਬਸ ਲੇਟ ਜੀ ਹੋ ਗਏ ਸੀ ਇਸ ਕਰਕੇ ਮੈਂ ਕੋਈ ਜ਼ਿਆਦਾ ਵੀਡੀਓ ਸ਼ੂਟ ਕੀਤੀ ਨਹੀਂ ਉੱਥੇ ਵੀ ਠੀਕ ਹੈ ਜੀ ਅਤੇ ਬਸ ਫਿਰ ਅੱਜ ਦਾ ਵਲੋਗ ਆਪਣਾ ਇੱਥੋਂ ਤੱਕ ਹੀ ਸੀਗਾ ਸਵੇਰੇ ਜਿਹੜਾ ਸ਼ੂਟ ਕੀਤਾ ਕੀਤਾ ਉਸ ਤੋਂ ਬਾਅਦ ਆ ਕੇ ਕੋਈ ਖਾਸ ਆਪਾਂ ਸ਼ੂਟ ਕੀਤਾ ਨਹੀਂਗਾ ਅਤੇ ਮਿਲਦੇ ਹਾਂ ਫਿਰ ਆਪਾਂ ਸਵੇਰੇ ਨਵੇਂ ਵਲੋਗ 'ਚ ਅੱਜ ਦਾ ਵਲੋਗ ਆਪਣਾ ਇੱਦਾਂ ਦਾ ਹੀ ਸੀਗਾ ਅਤੇ ਇੱਥੋਂ ਤੱਕ ਹੀ ਸੀਗਾ ਠੀਕ ਹੈ ਜੀ ਅਤੇ ਚੰਗਾ ਲੱਗਾ ਹੋਵੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਮਿਲਦੇ ਆਪਾਂ ਸਵੇਰੇ ਨਵੇਂ ਵਲੋਗ 'ਚ ਠੀਕ ਹੈ ਜੀ ਓਕੇ ਬਾਏ ਟਾਟਾ।